people keep guards on and smile. A lot of people keep it up there. बहुत ही बढ़िया जो सिखाने कब्जा पड़ी दस नौ भी हुक्म होया दस मिनट स्टेज पे आओ गुरु प्यारियो जो इंसान आपने बीते हुए समय में जो उसने प्रभाव कर लिया अगर वही सोचता रहूंगा तो अगे कोई प्राप्ति नहीं कर सकूंगा। जिस दिन तो मन बन गया सब लोग परमात्मा की कृपा होगी उसी उस रास्ते पे चल पे भुल जाओ पिछला। एक लखारी ने लिखा बीत गए ते झूठना बेअर्थ है बीतिया ना फिर मुड़ के आएगा आने वाले समय का त्यौहार की आने वाला पता नहीं कब आएगा। जो होते समय की कदर करेगा समा भी फिर कदर उसकी पाएगा। सो इस करके जदों मन बन गया समझ लो परमात्मा की कृपा होगी। भाई साहब सानू बहुत कुछ जो गुरु ग्रंथ साहब के बीच असी बेसमझ नहीं समझ सकते इन्होंने खोज की है और सानू दस रहे हैं। बाणी विच है कि अपने शरीर के विच जो सुमना नाड़ी है जिन्हों डॉक्टर अंग्रेजी जो स्पाइनल कोड कहते हैं परमात्मा आपका एक अंश जिन्हों आत्मा कहते हैं वह अपने शरीर के स्पाइनल कोड के बसी हुई है जो साडे शरीर को तंदुरुस्त रखती है। समझ लो देसी नुक्ते के मुताबिक इंजन के विच तेल आत्मा ने पाया होया इंजन स्टार्ट है ट्रक का इंजन डालो माना जिहड़ा साडा ड्राइवर ट्रक चल रहा पर खड़ा इंजन स्टार्ट है जो मन ने स्टेरिंग पे बैठना उदो ही उन्हें अगे चलना। इस तरह ही मन अपने शरीर को चला क्योंकि जड़िया दस इंद्रिया ने ज्ञान इंद्रिया कर्म इंद्रिया ये सारिया अपना मन चला जो सौ जाते हो मन अपने घरे चलिया जाता है कि दसे इंद्रिया काम करना छोड़ दें। समझ लो कि थोड़ा शरीर ट्रक चल रहा है खड़ा स्टार्ट है पर वह अगे पिछे नहीं जा रहा। जब वह मन रूपी वो ड्राइवर समझ लो ओदे ते आके बैठ गया तो चलूगा उस टाइम वो सारे टायर सब कुछ गेयर पवेगा तो काम करना शुरू कर दूंगा। इस तरह अपना शरीर इस शरीर के नाल जो स्पाइनल कोड आ सुखना नाड़ी जी को कहते हैं दो नाड़ियां होर अपनी यह नाड़ी रीढ़ की हड्डी के जितों पिछों रीढ़ की हड्डी स्टार्ट होंगी उपर तक यह आती है और ये नाल दो नाड़िया हो रहा है जो देखना
ਇਹ ਸੁਖਨਾ ਨਾਲੀ ਤਾਂ ਪਿਛਲੇ ਪਾਸੇ ਦੀ ਇੱਥੇ ਆਉਂਦੀ ਹੈ, ਜੋ ਜਿਹੜਾ ਪਿੰਗੜਾ ਨਾਲੀਆਂ ਹਨ ਉਹ ਇੱਥੋਂ ਦੀ ਹੋ ਕੇ ਆਪਣੇ ਭਰਵੱਟਿਆਂ ਦੇ ਕੋਲ ਦੀ ਹੋ ਕੇ ਤ੍ਰਿਕੁਟੀ ਤੇ ਆਉਂਦੀਆਂ ਹਨ। ਜੋ ਆਪਣੀ ਸੱਚੀ ਅੱਖ ਆ ਉਹਨੂੰ ਸੋਚ ਕਹਿੰਦੇ ਆ, ਜੋ ਖੱਬੀ ਅੱਖ ਆ ਉਹਨੂੰ ਬਾਣੀ ਦੇ ਵਿੱਚ ਚੱਲ ਦੇ। ਬਾਣੀ ਦੇ ਵਿੱਚ ਲਿਖਿਆ, ਕਿਹੜਾ ਪਿੰਗਲਾ ਔਰ ਸੁਖਣਾ ਪੌਣੇ ਬੰਧ ਰਹਾ ਹੋਵੇ, ਚੰਦ ਸੂਰਜ ਦੇ ਸੰਕਟ ਰੱਖੋ ਬ੍ਰਹਮ ਜੋਤ ਦੇ ਵਿਚਾਰ। ਇਹ ਜੋ ਆਪਣੀ ਅਨਾਸਾ ਰਹੀ ਪੌਣ ਅੰਦਰ ਜਾਂਦੀ ਆ, ਇਹਦਾ ਸੰਤੁਲਨ ਸੰਤੁਲਨ ਜਿਹੜਾ ਇਹਦਾ ਵਿਗਾੜਿਆ ਹੋਇਆ ਕਾਲ ਨੇ, ਜਦੋਂ ਇਹ ਇੱਕ ਹੋ ਗਿਆ ਦੋਨਾਂ ਨਾਸਾਂ ਨਹੀਂ ਇੱਕੋ ਜੀ ਪੌਣ ਜਾਣ ਲੱਗ ਗਈ। ਚੰਦ ਸੂਰਜ ਦੋਨੋਂ ਸੰਕਟ ਦੇ ਸਮ ਕਰਨ ਦਾ ਮਤਲਬ ਹੈ ਕਿ ਤੀਸਰਾ ਨੇਤਰ ਸਾਹਮਣੇ ਦੇਖਣ ਲੱਗ ਗਏ, ਔਰ ਤੁਸੀਂ ਇਹ ਅਭਿਆਸ ਕਰਦੇ ਜਾਓਗੇ ਤਾਂ ਉਸ ਪਰਮਾਤਮਾ ਨੂੰ ਬ੍ਰਹਮ ਜੋਤ ਨੂੰ ਮਿਲ ਜਾਓਗੇ। ਸੋ ਗੁਰਮੁਖ ਪਿਆਰਿਓ, ਬਹੁਤ ਸਾਰੇ ਭਗਤ ਹੋਏ ਆ ਜਿਨ੍ਹਾਂ ਨੇ ਇਹ ਸਾਰਾ ਕੁਛ ਪ੍ਰੈਕਟੀਕਲ ਕੀਤਾ ਔਰ ਬੜੇ ਸੌਖੇ ਢੰਗ ਨਾਲ ਲਿਖ ਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਦੇ ਕੇ, ਤਾਂ ਕਿ ਅੱਗੇ ਤੋਂ ਪੜ੍ਹ ਕੇ ਇਹਦੇ 'ਤੇ ਅਮਲ ਕਰਕੇ ਤੁਸੀਂ ਵੀ ਉਸ ਪਰਮਾਤਮਾ ਨੂੰ ਮਿਲ ਸਕੋ। ਆਪਣੇ ਇੱਕ ਸੂਖਮ ਸਰੀਰ ਹੈ ਜੋ ਜਦੋਂ ਬੱਚਾ ਮਾਂ ਦੇ ਪੇਟ 'ਚ ਬਣ ਲੱਗਦਾ ਉਸ ਤੋਂ ਪਹਿਲਾਂ ਹੀ ਉਹ ਸਮਝ ਦਾ ਪ੍ਰਵੇਸ਼ ਹੋ ਜਾਂਦਾ ਸੂਖਮ ਸਰੀਰ। ਉਸ ਸੂਖਮ ਸਰੀਰ 'ਤੇ ਮਾਂ ਦੇ ਪੇਟ ਦੇ ਵਿੱਚ ਮਾਸ ਦਾ ਢਾਂਚਾ ਬਣਨਾ ਸ਼ੁਰੂ ਹੋ ਜਾਂਦਾ। ਸੂਖਮ ਮੂਲਕ ਨਾਮ ਰਚਣ ਕਾਇਆ ਦਾ ਆਧਾਰ, ਇਹ ਕਾਇਆ ਸਰੀਰ ਨੂੰ ਕਹਿੰਦੇ ਆ, ਇਹਦਾ ਆਕਾਰ ਬਣਨਾ ਮਾਂ ਦੇ ਪੇਟ ਸ਼ੁਰੂ ਹੋ ਜਾਂਦਾ। ਅਸਲ ਚ ਕਹਾਣੀ ਉਹ ਸੂਖਮ ਸਰੀਰ ਦੀ ਹੈ। ਆਪਣੇ ਵਿੱਚੋਂ ਹੀ ਗੁਰਸਿੱਖ ਬਾਬਾ ਦੀਪ ਸਿੰਘ ਜਦੋਂ ਉਹਨਾਂ ਦਾ ਸਿਰ ਕੱਟਿਆ ਗਿਆ ਤੇ ਫਿਰ ਵੀ ਉਹ ਲੜਦੇ ਰਹੇ, ਉਹਨੂੰ ਕੌਣ ਲੜਾ ਰਿਹਾ ਸੀ? ਕਿਉਂਕਿ ਜਦੋਂ ਆਪਣਾ ਗਾਲੀ ਕੱਟਿਆ ਗਿਆ ਕੋਈ ਹੈ ਕਹਿ ਸਕਦਾ ਇਨਸਾਨ ਕਿ ਉਹ ਉੱਠ ਕੇ ਫਿਰ ਲੜਾਈ ਸ਼ੁਰੂ ਕਰ ਦੂਗਾ, ਕਿਉਂਕਿ ਉਹ ਪਰਮਾਤਮਾ ਨੂੰ ਮਿਲੇ ਹੋਏ ਸੀ। ਪਰਮਾਤਮਾ ਨੇ ਜਦੋਂ ਇਨਸਾਨ ਮਰਨ ਲੱਗਦਾ ਉਹ ਸੂਖਮ ਸਰੀਰ ਵੀ ਆਪਦੇ ਕੋਲ ਖਿੱਚ ਲੈਂਦੇ ਆ, ਪਰਮਾਤਮਾ ਲੈ ਜਾਂਦਾ ਆਪਦੇ ਨਾਲ। ਪਰ ਬਾਬਾ ਦੀਪ ਸਿੰਘ ਦਾ ਸਰੀਰ, ਕਿਉਂਕਿ ਉਹਨੇ ਗੁਰਸਿੱਖ ਨੇ ਸੱਚੇ ਗੁਰਸਿੱਖ ਨੇ ਕਸਮ ਖਾਧੀ ਹੋਈ ਸੀ ਕਿ ਮੈਂ ਹਰਿਮੰਦਰ ਸਾਹਿਬ ਦੇ ਵਿੱਚ ਜਾਂਦਾ ਸੀ ਇਸ ਪੇਟ ਤੋਂ ਖਿੱਚਣਾ ਪੈਂਦਾ, ਔਰ ਉਹ ਸੂਖਮ ਸਰੀਰ ਨੇ ਫਿਰ ਉਹ ਸਿਰ ਚੱਕਿਆ ਹੱਥ ਤੇ ਉਸੇ ਸੂਖਮ ਸਰੀਰ ਨੇ ਫਿਰ ਤਲਵਾਰ ਮਾਰੀ। ਇਹ ਦੇਖ ਕੇ ਫਿਰ ਬਹੁਤ ਸਾਰੇ ਸਫਾਇਆ ਕਰਤਾ ਬਾਬਾ ਦੀਪ ਸਿੰਘ ਨੇ, ਕੁਛ ਦੇਖ ਕੇ ਡਰ ਕੇ ਭੱਜ ਗਏ ਕਿ ਕੌਤਕ ਕੀ ਹੋ ਰਿਹਾ ਵਾ, ਕੋਈ ਹੈਰਾਨੀ ਵਾਲੀ ਗੱਲ ਨਹੀਂ। ਤੁਸੀਂ ਵੀ ਇਹ ਚੀਜ਼ ਤੱਕ ਪਹੁੰਚ ਸਕਦੇ ਹੋ। ਮਹਾਰਾਜਾ ਰਣਜੀਤ ਸਿੰਘ ਆਪਣਾ ਦੇਸ਼ ਬੜੇ ਚਿਰ ਤੋਂ ਗੁਲਾਮ ਸੀ, ਆਪਾਂ ਤਾਂ ਮਾਣ ਹੋਣਾ ਚਾਹੀਦਾ ਤੇ ਮਹਾਰਾਜਾ ਰਣਜੀਤ ਸਿੰਘ ਨੇ ਇਹੋ ਜਿਹਾ ਰਾਜ ਕੀਤਾ, ਸਿਰਫ ਦੋ ਰਾਜਿਆਂ ਨੇ ਰਾਜ ਕੀਤਾ। ਦੂਸਰੇ ਰਾਜੇ ਮਹਾਰਾਜਾ ਰਣਜੀਤ ਸਿੰਘ ਸੀ ਸਿੱਖਾਂ ਦੇ ਰਾਜੇ, ਉਹਨਾਂ ਨੇ ਇਹੋ ਜਿਹਾ ਰਾਜ ਕੀਤਾ, ਸੱਚਾ ਰਾਜ, ਹਰ ਇੱਕ ਨੂੰ ਇੱਕ ਹੀ ਨਜ਼ਰ ਨਾਲ ਦੇਖਣਾ। ਪਰ ਬਾਣੀ ਦੇ ਵਿੱਚ ਲਿਖਿਆ ਹੋਇਆ, ਜਿਸ ਕੇ ਅੰਦਰ ਰਾਜ ਭਗਵਾਨ ਸੋ ਨਰਗ ਪਾਤੀ ਹੋਵਨ ਸੋਹਣਾ।
राज जरूर करे पर अवमान ना होवे, मान ना होवे, ओए समझे कि मैं भी थोड़े वर्गा ही हां। महाराज रणजीत सिंह ने इस तरह का राज किया। एक माता गरीबणी सी, उदों किसी ने कहता कि महाराज रणजीत सिंह का पार सी। जिहड़ा बंदा इहो जिहा हुंदा वा उहदे बारे वधिया चंगा नूं चुण के लोग कहण लग जांदे आ, उहदे दिमाग च आ कि पास तां लोहे नूं जे उहदे नाल घसारो तां सोना बण जांदा। ਉਹ ਮਾਤਾ ਗਰੀਬਣੀ ਬਹੁਤ ਸੀ, ਉਹਦੇ ਕੋਲ ਹੋਰ ਤਾਂ ਕੁਛ ਹੈ ਨਹੀਂ ਸੀ। ਉਹਨੇ ਰੋਟੀਆਂ ਪਕਾਉਣ ਵਾਲਾ ਤਵਾ ਹੀ ਚੱਕਿਆ ਵੀ ਮਹਾਰਾਜ ਰਣਜੀਤ ਸਿੰਘ ਨੇ ਇੱਥੋਂ ਦੀ ਹੁਣ ਲੰਘਣਾ, ਅੱਜ ਕਿੰਨੇ ਲੋਕ ਖੜੇ ਹੋਣਗੇ, ਮੈਂ ਭੱਜ ਕੇ ਜਾ ਕੇ ਉਹਨਾਂ ਦੇ ਪੈਰ ਦੇ ਨਾਲ ਇਹ ਤਵਾ ਕਿਸਾਨ ਵੀ ਸੋਨਾ ਬਣ ਜੂ ਅਤੇ ਮੈਂ ਤਾਂ ਅਮੀਰ ਹੋ ਜੂ। ਉਹ ਮਾਤਾ ਭੱਜ ਕੇ ਗਈ, ਰੋਕ ਤਾਂ ਬਈ ਇਹ ਕਿਤੇ ਪਾਗਲ ਤਾਂ ਨਹੀਂ, ਉਹਦੇ ਸਿਰ 'ਚ ਜਾਂ ਪੈਰ 'ਤੇ ਨਾ ਇਹ ਮਾਰੇ। ਮਹਾਰਾਜ ਰਣਜੀਤ ਸਿੰਘ ਹਾਥੀ 'ਤੇ ਬੈਠੇ ਸੀ, ਉਹ ਕਦੇ ਰੋਕਣਾ ਨਹੀਂ। ਇਹ ਮਾਤਾ ਨੂੰ ਪੁੱਛੋ ਕੀ ਕਰਨ ਆ ਰਹੀ ਸੀ। ਮਾਤਾ ਕਹਿੰਦੀ ਮੈਨੂੰ ਤਾਂ ਦੱਸਿਆ ਸੀ ਵੀ ਰਣਜੀਤ ਸਿੰਘ ਪਾਸ ਆ, ਮੈਂ ਇਹਨੂੰ ਸੋਨਾ ਫੜਾਉਣਾ ਚਾਹੁੰਦੀ ਸੀ, ਆਪਦੀ ਗਰੀਬੀ ਦੂਰ ਕਰਨਾ ਚਾਹੁੰਦੀ ਸੀ, ਤਾਂ ਮੈਂ ਭੱਜ ਕੇ ਗਈ ਸੀ। ਮਹਾਰਾਜ ਰਣਜੀਤ ਸਿੰਘ ਕਹਿੰਦਾ ਇਹਦਾ ਤਵਾ ਫੜੋ, ਤੋਲੋ, ਕਿੰਨੇ ਦਾ? ਉਹਨਾਂ ਸੋਨਾ ਮਾਤਾ ਦੇ ਘਰੇ ਪਹੁੰਚਦਾ। ਇਹ ਸੀ ਸਿੱਖਾਂ ਦਾ ਰਾਜ। ਹੁਣ ਤੁਸੀਂ ਪੜ੍ਹਦੇ ਹੋਵੋਗੇ ਅਖਬਾਰਾਂ ਦੇ ਵਿੱਚ, ਪਾਕਿਸਤਾਨ ਦਾ ਰਸਤਾ ਖੁੱਲ੍ਹ ਰਿਹਾ ਹੈ। ਪਾਕਿਸਤਾਨ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਮਹਿਲ, ਹੋਰ ਚੀਨੀਆਂ ਉਹਦੀਆਂ ਯਾਦਗਾਰਾਂ, ਕਰੋੜਾਂ ਰੁਪਈਆ ਲਾ ਕੇ